آداب ناظرین، سمیر گیریش، میں الطاف جنجوہ تسا کی جی آیا ہاں۔ ناظرین، اج اساں نال ایڈوکیٹ راجا سرفراز خان جنجوہ صاحب، انہاں نال تعلق پونچھ ضلع نے تحصیل سرن کوٹ نے گراؤنڈ رسانا کی ہے۔ یہ پچھلے کئی عرصے تھی، کئی سالوں تک یہ بار ایسوسیشن سرن کوٹ نے صدر رہے، ایک افسانہ نگار بھی ہیں، پہاڑی اردو شاعری بھی کر رہے ہیں، حالانکہ کدے ادبی محفلوں میں حصہ نہیں بنے، اس وجہ نال بہت کم لوگ انہوں نے بارے اس بارے جانے۔ تو اج کچھ انہوں نے گلان سانجیاں کر سکیں گے۔ راجا سرفراز خان، تسان کو بہت بہت خیر مقدم ہے۔ اچھا راجا سرفراز خان، یہ تم یہ دسو، یہ جا کتنے جمے کو لے کر جائے، اور ابتدائی تعلیم وغیرہ کہڑے ماحول میں کہڑے حالات میں کی؟ میری پیدائش 17 نومبر 1948 ہے۔ اچھا اچھا، نومبر 17، ٹھیک۔ اس وقت اس وقت جموں کشمیر میں حالات بہت خراب تھے جی، تو اس دور ہی میری پیدائش ہوئی ہے، ٹھیک۔ اسے لسانہ گرام میں، اچھا۔ اس کے بعد میں پہلی کلاس جڑی ہے وہ لسانہ سکول، پرائمری سکول سے تھے، اچھا، اتوں پاس کی تھی۔ دوسری اور تیسری ایک نیا سکول کھل گیا سی بچوں والی، اچھا، کیونکہ میرے گھر کو وہ نزدیک سی، ٹھیک ٹھیک، تو میں اتنے داخلہ لے لیا۔ اچھا، میرے والد صاحب اسکول ٹیچر سن، جبکہ وہ لسانہ سکول لگے تھے سن، لیکن وہ سکول نزدیک سی، اچھا اچھا، تو دوسری تیسری میں اتوں پاس کر کے، پھر چوتھی میں لسانہ سکول چ گیا، اچھا، چوتھی پنجویں پاس کر کے، پھر چھٹی میں داخلہ لیا سورن کوٹ، اچھا، کیونکہ اس وقت کلائی تھی لے کے پچھانے تک کوئی منڈل سکول نہیں سی، اچھا اچھا، ایک سورن کوٹ ہائی سکول ہونا سی جتنے چھٹی کلاس شروع ہو رہی سی، ٹھیک، جدھر یہ پٹا توڑیاں ناٹ سنجوٹ گرسائی تو منڈل جڑے نکا مجاڑی چھڑی کھوایا، تو یہ علاقے دور جو ساڑے ساتھی سے جی، وہ اسے جا کے پڑھ لینا سی چھٹی کلاس میں، اتنے جا کے داخلہ، کیونکہ اتنے کوئی منڈل سکول نہیں سی، اچھا۔ تو اس کے بعد میٹرک سورن کوٹ ہائی سکول سکول شروع کی، ٹھیک، اس کے بعد میں پرائیویٹ ٹیچر ٹریننگ کی تھی، بی سی ٹریننگ ہونی سی، ٹھیک ٹھیک، کیونکہ میری کوئی سیاسی اپروچ نہیں سی، اچھا اچھا، جن نے سیاسی اپروچ کیا انہوں نے، کیونکہ انہوں نے کچھ اہم تعلقات ہونے سن، اچھا، تو میرا کوئی مطلب کوئی وسیلہ نہیں سی، اچھا اچھا، تو میں خود اپنے خرچے پر، ڈاکٹر داد صاحب آئے تو انہوں نے میرے آرڈر کر سکے اپنے پرائیویٹ خرچے پر، تھی بی سی ٹریننگ کر لو، اچھا، پھر بی سی ٹریننگ کرنے کے بعد میں ایجوکیشن محکمے میں میری اپائنمنٹ ہو گئی، ٹھیک، ایک کڑے سال ہے اپائنمنٹ ہو گئی، پھر میں پہلے ڈاک پر رہا، پھر میں بعد یہ ریگولر ہو گیا، ٹھیک، تو اس طریقے سے میں بعد میں پرائیویٹ میں پرائیویٹ اپنی بی اے کی تھی، اچھا، پرائیویٹ کر کے، تو پھر میں 1982 میں چلا گیا علی گڑھ، تو اتنے اسٹائل انٹرویو میرا لسٹ بھی نہ آ گیا، اتنے میں جا کے ادھر بھی تین سال میں علی گڑھ رہے، ٹھیک، ٹیچر نہ شعبہ کیا چھوڑیا تھا، وکالت دار کیا گیا اس نے پیچھے، ٹیچر نے کہ میں بڑا رگیل ٹائپ کا آدمی ہوں، اچھا، تو اس زمانے میں شوق ہونا سر فلمیں دیکھنا، اچھا اچھا، تو پہنچ فلمیں دیکھنے جانا ہونا سر، جڑی فلم اتنے نہ اگر آئے اچھی فلم تو میں جموں جانا ہونا سر، اچھا اچھا، فلمی شوق، جموں فلم دیکھنے واسطے اس میں جانا ہونا سر، ٹھیک ٹھیک، تو اس زمانے ایک دفعہ فلم پاکیزہ ریلیز ہوئی سی، اچھا، تو اس فلم بھی دیکھنے واسطے ہو کے تو میں چلا گیا جموں، جموں تھی میرے نہیں ملی تھے کیونکہ رائے سی، ٹھیک، اس میں جموں ٹرین نہیں ہونی سی، اچھا، پھر میں چلا گیا پٹھان کوٹ، ٹھیک، تو پٹھان کوٹ بھی اتنے بھی رائے سی، اچھا، پھر اتوں رات میں ٹرین پکڑ کے چلا گیا کتنے لدھیانے، لدھیانے جا کے رات میں ٹھہرے ہیں، جا کے ایک مندر میں پہنچے کوئی رات میں وقت، رات گرمی میں موسم نہیں، رات میں رات رہ کے سویرے چلا گیا میں، اچھا، تو اتنے ماڈل ٹاؤن ہے لدھیانے میں، اتنے پریت پیلس نیا نیا سنیما ہال بنیا سی، ٹھیک، اتنے جا کے تو میں بلیک ٹکٹ میں مل گئی ایک فلم پاکستان دیکھنے واسطے، اچھا، اس فلم دیکھی، اس کے بعد میں فلمیں دیکھ رہا ہوں، ایک فلم دیکھی بڑی اچھی فلم دیکھی میں نے یاد نہیں ہے، اس فلم میں دسیا سی کہ وکیل کا رول بڑا اچھا ہے، اچھا، وہ دیکھ کے میں نے شوق پیدا ہوا تھا، میں ایجوکیشن ڈپارٹمنٹ چھوڑ کے میں لا کر کے دیش پیشے چلا، اچھا، اس میں وکالت کڑے سال شروع کی تھی، وکالت میں 1986 شروع کی، اچھا، اتنی سورن کوٹ ہی میں نہیں، پہلے پونچھ، اچھا، پونچھ، پونچھ کے بعد سورن کوٹ، پھر حالات خراب ہو گئے کیونکہ علاقے ملٹنسی سی، ٹھیک، پھر شفٹ کر کے میں جموں جانا پیا، پھر کچھ عرصہ میں جموں جا کے وکالت کی، اچھا، پھر تھوڑا جہا حالات نارمل ہوئے تو پھر میں دوبارہ واپس سورن کوٹ آ گیا، ٹھیک، اچھا، تو یہ سیاست کدے سیاست بھی ہے، اسے سیاسی جماعت نے نال جڑی جڑی کام کرتا، سیاست بھی سیاسی لوگوں میں تعلقات رہے، اچھا، یہ نہیں کہ میں جس وقت 1976 واجپائی صاحب پہنچا تھا، اٹھ باری واجپائی صاحب، اچھا، اس وقت ہم سی پردہ پرشت، ٹھیک، اس وقت میں پہنچی تھی تو پہنچ جا کے میں
ਅਲੱਗ ਟੀਚਰ ਸੀ ਹਾਂ, ਫਿਰ ਵੀ ਮੈਨੂੰ ਸ਼ੌਕ ਆਉਣਾ ਸੀ ਕਿ ਕਿਸੇ ਲੀਡਰ ਮਿਲੀ ਹੈ। ਅੱਛਾ। ਅਤੇ ਮੈਂ ਠਾਕੁਰ ਗੋਬਿੰਦ ਸਿੰਘ ਆਉਣਾ ਸੀ, ਹੁਣ ਚੌਕ ਵੀ ਇੱਕ ਦੁਕਾਨਦਾਰ ਮਸ਼ਹੂਰ ਆਦਮੀ ਸੀ। ਅੱਛਾ। ਮੈਨੂੰ ਕਹਿੰਦਾ ਜੀ ਆ ਜਾ ਰਹੇ ਵਾਜਪਾਈ ਸਿੰਘ, ਚੱਲਦੇ ਹਾਂ ਅਸੀਂ। ਫਿਰ ਜਾ ਕੇ ਅਸਾਂ ਇਹ ਕਹਿੰਦੇ ਜੰਮੂ ਪੁਣ ਜਿਹੜਾ ਹਵਾਈ ਅੱਡਾ ਹੈ ਉੱਥੇ ਉਹਨਾਂ ਤਕਰੀਰ ਕੀਤੀ। ਅੱਛਾ। ਅਤੇ ਉਹਨਾਂ ਮੁਲਾਕਾਤ ਕੀਤੀ। ਠੀਕ। ਅਤੇ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਮੈਨੂੰ ਸ਼ੌਕ ਪੈਦਾ ਹੋ ਗਿਆ ਕਿ ਸਿਆਸੀ ਲੋਕਾਂ ਨਾਲ ਪੁੱਛਣਾ ਬੈਠਾ ਮਿਲਣਾ। ਠੀਕ। ਅਤੇ ਉਸ ਤੋਂ ਬਾਅਦ ਮੈਂ ਸਿਆਸਤ ਵਿੱਚ 87 ਵਿੱਚ ਜਿਸਨੂੰ ਬਣਿਆ ਜਨ ਮੋਰਚਾ। ਠੀਕ। ਅਤੇ ਜੰਮੂ ਆਏ ਇਹ ਬੀਪੀ ਸਿੰਘ। ਅੱਛਾ। ਚੰਦਰ ਸ਼ੇਖਰ। ਠੀਕ। ਅਤੇ ਹੋਰ ਦੋ ਚਾਰ ਸੈਂਟਰ ਲੀਡਰ ਸਨ। ਠੀਕ। ਅਤੇ ਇਹ ਸਾਰੇ ਜੰਮੂ ਆ ਕੇ ਅਤੇ ਇੱਥੋਂ ਅਸੀਂ ਪਹੁੰਚੂ, ਮੈਂ ਰਫੀਕ ਖਾਨ ਆਪਣੇ ਮੈਂਟਰ ਦੇ ਰਫੀਕ ਖਾਨ ਸਾਹਿਬ। ਅੱਛਾ। ਯਸ਼ਪਾਲ ਸ਼ਰਮਾ ਸਾਡੇ ਹੋਰ ਵਕੀਲ ਸਨ, ਸਤਪਾਲ ਵਕੀਲ ਸੀ। ਅੱਛਾ। ਵਿਜੇ ਫੂਲ ਸੀ, ਸਸ਼ਨ ਰਾਜ ਬਣ ਗਿਆ ਜਿਸਦੀ ਡੈਥ ਹੋ ਗਈ ਸੀ ਬਾਅਦ। ਜੀ। ਅਸੀਂ ਲੋਕ ਜੰਮੂ ਜਾ ਕੇ ਜਨ ਮੋਰਚੇ ਸ਼ਾਮਿਲ ਹੋਏ ਹਾਂ। ਅੱਛਾ। ਉੱਥੇ ਬਾਕਾਇਦਾ ਉਹਨਾਂ ਤਕਰੀਰਾਂ ਹੋਈਆਂ। ਠੀਕ। ਜਨ ਮੋਰਚਾ ਜਿਹੜਾ ਬਣਿਆ ਸੀ ਬਾਅਦ ਵਿੱਚ ਉਹ ਬਣ ਗਿਆ ਸੀ, ਉਸ ਨੂੰ ਲੰਬਾ ਦੌਰ ਸੀ ਕਿਹਾ ਪਾਰਟੀ ਬਣੀ, ਮੈਨੂੰ ਯਾਦ ਨਹੀਂ ਹੈ। ਠੀਕ। ਤੋ ਉਸ ਵਕਤ ਬੀਪੀ ਸਿੰਘ ਆਇਆ, ਅਤੇ ਬੀਪੀ ਸਿੰਘ ਜੰਮੂ 'ਚ ਅਸੀਂ ਸਰਦੀ ਦਾ ਮੌਸਮ ਸੀ। ਠੀਕ। ਅਤੇ ਗਏ ਰੇਲਵੇ ਏਸ਼ੀਆ ਹੋਟਲ, ਸਾਡੀ ਬਾਬੀ ਮੀਟਿੰਗ ਹੋਈ ਪਹਿਲੇ ਜਲਸਾ ਹੋਇਆ ਗਰੇਡ ਗਾਉਂਡ ਵਿੱਚ। ਅੱਛਾ ਅੱਛਾ। ਏਸ਼ੀਆ ਹੋਟਲ ਬੀਪੀ ਸਿੰਘ ਅਤੇ ਬਾਕੀ ਸਾਰੇ ਸਨ, ਪਯੋਮ ਸੀ ਕਸ਼ਮੀਰ ਦਾ ਇੱਕ ਲੀਡਰ, ਹੋਰ ਵੀ ਕਾਫੀ ਸਾਰੇ ਲੋਕ ਸਨ। ਠੀਕ। ਉੱਥੇ ਜਾ ਕੇ ਇਸ ਮੁਲਕ ਵਿੱਚ ਸਰ ਸਾਹਿਬ ਇਨਕਲਾਬ ਆਉਣਾ ਚਾਹੀਦਾ। ਠੀਕ। ਲੋਕ ਸਾਰੇ ਉਹ ਜਗ੍ਹਾ ਬਤਾ। ਠੀਕ। ਤੋ ਉਹ ਉਸ ਤੋਂ ਪਹਿਲੇ ਕਿਉਂਕਿ ਜ਼ਿਆਦਾਤਰ ਕਾਹੀ ਨਨਾਨੀ ਤਾਰੀਖ ਸ਼ੁਰੂ ਹੋਈ ਸੀ ਬਹੁਤ ਪਹਿਲੇ। ਅਤੇ ਇਹ ਜੀ ਉਸਨੂੰ ਜਾਇਆ ਅਮਲ ਜਾਇਆ ਜਿਹੜਾ ਉਹ ਮਾਸੀ ਉਸਨੂੰ ਪੂਰਾ ਖਵਾਬ ਪੂਰਾ ਕਰਨਾ ਆ। ਅੱਛਾ। ਤੋਂ ਬਾਅਦ ਵੀ ਮੈਂ ਥੋੜ੍ਹਾ ਬਹੁਤਾ ਰਹੇ ਹਾਂ ਜਨਤਾ ਦਲ ਵਿੱਚ। ਠੀਕ। ਐਜ ਏ ਬਲਾਕ ਪ੍ਰੈਜੀਡੈਂਟ ਸੁਣ ਕੋਲ ਰਹੇ ਹਾਂ। ਅੱਛਾ। ਜਦੋਂ ਇੱਥੇ ਇਲੈਕਸ਼ਨ ਲੜਿਆ ਸੀ ਚੀਫ ਸਾਹਿਬ ਨੇ। ਠੀਕ। ਆਪਣੇ ਰਾਜਨੀਤਿਕ ਚੀਫ ਨੇ, ਅਤੇ ਮੈਂ ਸੁਰਨਕੋਟ ਨੂੰ ਚੀਫ ਸਾਹਿਬ ਨੂੰ ਲੀਡ ਦਵਾਈ ਸੀ ਕਾਂਗਰਸ ਦੇ ਮੁਕਾਬਲੇ ਵਿੱਚ। ਅੱਛਾ। ਲੇਕਿਨ ਉਹ ਆਇਆ ਕਿ ਸੁਰਨਕੋਟ ਨੂੰ ਆਪਣੀ ਜੀ ਮੈਂ ਲੀਡ ਦਵਾਈ, ਲੇਕਿਨ ਜੰਮੂ ਤੋਂ ਉਸਨੂੰ ਵੋਟ ਨਹੀਂ ਮਿਲੇ। ਠੀਕ। ਤੋਂ ਹਾਰ ਗਿਆ ਸੀ। ਅੱਛਾ। ਬਾਅਦ ਜੀ ਬਲਵਾਨ ਸਿੰਘ ਨੇ ਉਸ ਬੜੀ ਮਦਦ ਕੀਤੀ। ਠੀਕ। ਉਸਨੇ ਵੀ ਇਲੈਕਸ਼ਨ ਲੜਿਆ ਸੀ, ਅਤੇ ਉਸ ਤੋਂ ਬਾਅਦ ਮੈਂ ਮਿਲਟੈਂਸੀ ਵੈਸ ਮੈਂ ਸਿਆਸਤ ਜੀ ਖਾਮੋਸ਼ੀ ਹੋ ਗਈ। ਠੀਕ। ਠੀਕ। ਅੱਛਾ, ਟੀਚਰ ਕਿੰਨੇ ਅਰਸੇ ਰਹੇ ਸੋ, ਕਿੰਨੇ ਸਾਲ? ਠੀਕ। ਉਸਤਾਦ ਕਿੰਨੇ ਅਰਸੇ ਰਹੇ, ਟੀਚਿੰਗ ਕਿੰਨੇ ਅਰਸੇ ਕੀਤੀ? ਕੋਈ 16 ਸਾਲ। ਅੱਛਾ, 16 ਸਾਲ ਟੀਚਰ। 16 ਸਾਲ ਮੈਂ ਟੀਚਰ ਰਿਹਾ। ਉਸ ਲੈ ਕੇ ਤਨਖਾਹ ਹੋਣੀ ਸੀ? ਉਸ ਵਕਤ ਤਨਖਾਹ ਸੀ ਕੋਈ ਮੇਰੇ ਕੋਲ 250 ਰੁਪਏ। ਅੱਛਾ ਅੱਛਾ, 250 ਰੁਪਏ। ਕਿਹੜੇ ਕਿਹੜੇ ਸਕੂਲਾਂ ਵਿੱਚ ਕੀਤੀ ਹੈ ਨੌਕਰੀ? ਸੋ ਮੈਂ ਡੁਗਰਾ। ਅੱਛਾ। ਪੁਸ਼ਾਣਾ। ਠੀਕ। ਮਾੜਾ। ਅੱਛਾ। ਸਨੇਈ। ਠੀਕ। ਫਿਰ ਹਾਈ ਸਕੂਲ ਲਸਾਣਾ। ਅੱਛਾ। ਫਿਰ ਹਾਈ ਸਕੂਲ ਲਿਠੂਮ। ਠੀਕ। ਫਿਰ ਮਿਡਲ ਸਕੂਲ ਸੁਰਨਕੋਟ। ਠੀਕ। ਸੁਰਨਕੋਟ ਪਿੱਛੇ ਸੁਰਨਕੋਟ ਆਉਂਦਾ ਹੈ। ਅੱਛਾ। ਉਸ ਤੋਂ ਬਾਅਦ ਇਹ ਬਫਰਿਆਜ਼ ਹਾਈ ਸਕੂਲ। ਠੀਕ। ਫਿਰ ਫੈਜ਼ਾਬਾਦ ਹਾਈ ਸਕੂਲ। ਅੱਛਾ। ਕਿਹੜਾ ਸਕੂਲ ਹੈ ਮੈਨੂੰ? ਕੋਈ ਸ਼ਾਗਿਰਦ ਜਿਹੜਾ ਤੁਸੀਂ ਨੇ ਹੱਥਾਂ ਨਾਲ ਪੜਿਆ ਨਾ ਕੋਈ ਆਪਿਆ ਬੜਾ ਦੂਰ ਗਿਆ? ਮੇਰਾ ਸ਼ਾਗਿਰਦ ਇੱਕ ਲੜਕਾ ਹੈ ਪਰਮੇਸ਼ ਗੋਗਲ। ਅੱਛਾ। ਇੱਥੇ ਦਾ ਆਪਣਾ ਮਾੜੇ ਦਾ, ਉਹ ਮੇਰੇ ਕੋਲ ਪੜ੍ਹਨਾ ਸੀ ਦੂਜੀ ਤੀਸਰੀ। ਅੱਛਾ। ਮਾੜੇ ਵਿੱਚ ਉਹ ਇਸ ਵਕਤ ਰਜੌਰੀ ਕਾਲਜ ਵਿੱਚ ਉਹ ਹੈਡ ਆਫ ਡਿਪਾਰਟਮੈਂਟ ਅੱਗੇ ਸਬਜੈਕਟ। ਅੱਛਾ ਅੱਛਾ। ਇਸ ਤਰ੍ਹਾਂ ਡੁਗਰਾ ਦੇ ਕਾਫੀ ਲੜਕੇ ਨੇ ਉਹ ਵੀ ਪੜ੍ਹੇ ਦੇ। ਅੱਛਾ। ਅਤੇ ਫੈਜ਼ਾਬਾਦ ਦੇ ਵੀ। ਠੀਕ। ਲਸਾਣੇ ਦੇ ਵੀ। ਅੱਛਾ। ਅਤੇ ਕਿਹਾ ਕਿ ਸਨੇਹੀ ਦੇ ਵੀ। ਠੀਕ। ਅਤੇ ਕਾਫੀ ਲੜਕੇ ਮਤਲਬ ਅੱਗੇ ਨਿਕਲ ਗਏ ਜਨ, ਬੜੀ ਪੋਸਟਾਂ ਵੱਲ ਉਹ ਰਿਟਾਇਰ ਵੀ ਹੋ ਗਏ ਇਸ ਵਕਤ। ਅੱਛਾ। ਕਈ ਰਿਟਾਇਰ ਵੀ ਹੋ ਗਏ ਜਨ। ਠੀਕ। ਹਾਂ। ਅੱਛਾ, ਇਹ ਤੁਸੀਂ ਸਿਆਸਤ ਨੇ ਬੜੀ ਗਹਿਰੀ ਨਜ਼ਰ ਰਹਿਣੀ, ਤਾਂ ਇਹ ਜਿਹੜੀ ਰਜੌਰੀ ਪੁੱਛਣੀ ਸਿਆਸਤ ਹੀ ਦਾ, ਜਿਹੜੀ ਸਟੇਟ ਦੀ ਸਿਆਸਤ ਹੈ, ਉਸ ਤੁਸੀਂ ਕਿਰਾ ਦੇਖਦੇ ਹੋ? ਜਿਹੜੀ ਖਾਸ ਕਰ ਪੀਰ ਪੰਜਾਲ ਦੀ ਸਿਆਸਤ ਹੈ, ਜਿਹੜੀ ਇਸ ਵਿੱਚ ਕਿਆ ਕਮੀਆਂ ਦਿਸਣੀਆਂ ਤੁਸੀਂ, ਕਿਆ ਕਿਹੜੇ ਲੈਵਲ ਨਹੀਂ ਇਹ ਸਿਆਸਤ ਹੈ, ਇੱਥੇ ਕਿਆ ਇੱਥੇ ਕਿਹੜੇ ਮਿਆਰ ਨੇ ਉੱਪਰ ਵੋਟਿੰਗ ਹੋਣੀ, ਕਿਹੜੇ ਲੋਕ ਨੁਮਾਇੰਦੇ ਚੁਣੇ ਜਾਣੇ, ਔਰ ਤਰੱਕੀ ਨਾਲ ਕਿਆ ਮਿਆਰ? ਪੀਰ ਪੰਜਾਲ ਵਿੱਚ ਇਹ ਰਿਹਾ ਕਿ ਪਹਿਲੇ ਸਾਡੇ ਇਲਾਕੇ ਵਿੱਚ ਇਹ ਸੀ ਕਿ ਲੋਕਾਂ ਨੂੰ ਇੰਨੀ ਵਧੀਆ ਐਜੂਕੇਸ਼ਨ ਤਾਲੀਮ ਨਹੀਂ ਸੀ। ਅੱਛਾ। ਅਤੇ ਲੋਕ ਚੰਦ ਸੁਣ ਜਿਹੜਾ ਬਣ ਗਿਆ ਤਾਂ ਇਹ ਬੜਾ ਹੈ, ਅਤੇ ਇਸ ਇਲਾਕੇ ਵਿੱਚ ਫਿਰ ਇੱਥੇ ਤਕਸੀਮ ਕਰ ਦਿੱਤੀ ਗਈ। ਠੀਕ। ਪਹਾੜੀ ਹੈ, ਇਹ ਗੁੱਜਰ ਹੈ, ਮਸਾਇਲ ਸਾਰਿਆਂ ਨੂੰ ਬਰਾਬਰ ਨੇ, ਚਾਹੇ ਗੁੱਜਰ ਖਾਨਦਾਨ 'ਚ ਹੋਏ ਚਾਹੇ ਪਹਾੜੀ 'ਚ ਹੋਏ, ਲੋਕਾਂ ਨਾਲ ਤਰਜ ਜ਼ਿੰਦਗੀ ਇੱਕ ਹੀ ਹੈ। ਠੀਕ। ਸਾਰੇ ਲੋਕ ਮਾਲ ਮਵੇਸ਼ੀ ਪਾਲਦੇ, ਜ਼ਿੰਮੇਵਾਰੀ ਕਰਦੇ, ਸਾਰਾ ਕੁਝ ਸਾਡਾ ਇੱਕ ਹੀ ਕਲਚਰ ਹੈ। ਅੱਛਾ। ਅਤੇ ਜ਼ੁਬਾਨ ਅਲੱਗ ਅਲੱਗ ਹੈ, ਸਾਰੇ ਲੋਕ ਵੀ ਗੋਜਰੀ ਬੋਲਦੇ, ਜਿਹੜੇ ਗੁੱਜਰ ਬਾਦਰ ਲੋਕ ਨੇ ਉਹ ਵੀ ਪਹਾੜੀ ਬੋਲਦੇ। ਅੱਛਾ। ਲੇਕਿਨ ਵਜ੍ਹਾ ਹੈ ਕਿ ਵਿੱਚ ਫੋੜ ਪਾ ਦਿੱਤੀ ਗਈ ਸੀ, ਜਿਸ ਦਾ ਸਮਝਣਾ ਇੱਕ ਤਫਰੀਕ ਪੈਦਾ ਹੋ ਗਈ। ਠੀਕ। ਥੋੜ੍ਹਾ ਇਸ ਇਲਾਕੇ ਇੱਕ ਬੜੀ ਜਿਹੜੀ ਚੀਜ਼ ਹੈ, ਬੜੀ ਗਲਤ ਚੀਜ਼ ਹੈ। ਅੱਛਾ ਅੱਛਾ। ਜਦਕਿ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀ, ਬਲਕਿ ਦੇਖਣਾ ਚਾਹੀਦਾ ਕਿ ਇਨਸਾਨਾਂ ਜਿਹੜੀ ਤਰੱਕੀ ਹੈ ਲੋਕਾਂ ਵਾਸਤੇ, ਸਾਰੇ ਇੱਕ ਤਰਫ ਹੋਣਾ ਚਾਹੀਦਾ। ਅੱਛਾ। ਲੇਕਿਨ ਉਹ ਇਸ ਕਿੱਤੇ ਸਾਡੀ ਬੜੀ ਕਮੀ ਹੈ ਇਸ ਚੀਜ਼। ਠੀਕ। ਜਿਹੜਾ ਇਹ ਫਿਰਕਾ ਪਾਤੀ ਜਾਤ ਪਾਤ। ਅੱਛਾ, ਕੋਈ ਸੁਣੇ ਤੁਸ ਅਫਸਾਨਾ ਅਫਸਾਨੇ ਵਗੈਰਾ ਵੀ ਲਿਖਣੇ ਸੀ, ਉਹਦਾ ਕਿਹੜੇ ਕੋਈ ਚੰਦ ਕੋਈ ਅਫਸਾਨੇ ਵਗੈਰਾ ਜਿਹੜੇ ਅਫਸਾਨੇ? ਅਫਸਾਨੇ ਮੈਂ ਮੈਨੂੰ ਜ਼ੁਬਾਨੀ ਯਾਦ ਨਹੀਂ, ਇੱਕ ਲਿਖਿਆ ਸੀ ਮਾਂ ਕੀ ਮਜਬੂਰੀ। ਅੱਛਾ। ਬੜੇ ਲਿਖੇ ਤੇ ਮੇਰੇ ਕੋਲ। ਅੱਛਾ। ਨਦੀ ਵੀ ਸ਼ਾਇਰੀ ਕੀਤੀ ਹੈ, ਨਦੀ ਕੇ ਪਾਰ। ਅੱਛਾ ਅੱਛਾ। ਗਹਿਰਾ ਜ਼ਖਮ। ਅੱਛਾ।
ਹੋਰ ਕਾਫੀ ਸਾਰੇ ਲਿਖੇ ਤੇ ਮੈਨੂੰ ਮੈਂ ਜਮਾ ਨਹੀਂ ਕਰ ਲੇਕਿਨ ਉਸੇ ਕਿਤਾਬੀ ਸ਼ਕਲ ਦਿੱਤੀ ਗਈ ਨਹੀਂ ਬਿਲਕੁਲ ਲਿਖੇ ਤੇ ਮੈਂ ਦੇ ਨਹੀਂ ਸਕਦੀ ਅੱਛਾ ਅੱਛਾ ਉਹ ਮੈਂ ਦੇ ਨਹੀਂ ਸਕਦੀ ਕੋਈ ਪਹਾੜੀ ਸ਼ਾਇਰੀ ਵਗੈਰਾ ਕਰ ਲਿਖੀ ਪਹਾੜੀ ਵੀ ਸ਼ਾਇਰੀ ਕੀਤੀ ਹੈ ਲੇਕਿਨ ਲਿਖੀ ਹੈ ਠੀਕ ਪਰ ਨਹੀਂ ਕਰਾ ਸਕਿਆ ਉਰਦੂ ਸ਼ਾਇਰੀ ਮੈਂ ਬੜੀ ਲਿਖੀ ਹੈ ਲੇਕਿਨ ਮੈਂ ਉਸੇ ਪਬਲਿਸ਼ ਨਹੀਂ ਕਰਾ ਸਕਿਆ ਠੀਕ ਉਹਦੇ ਵਿੱਚ ਅੱਛਾ ਚਲੋ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਗੁਜ਼ਾਰਦਾ ਨਾਜ਼ਰੀਨ ਇਸ ਰਾਜਾ ਸਰਫਰਾਜ਼ ਖਾਨ ਜੱਜੂ ਦਾ ਸਰ ਜਿਨ੍ਹਾਂ ਆਪਣੀਆਂ ਕੁਝ ਗੱਲਾਂ ਸਾਂਝੀਆਂ ਕੀਤੀਆਂ ਇਸ ਦੇ ਨਾਲ ਹੀ ਇਜਾਜ਼ਤ ਅੱਲਾ ਦੀ